ਬਈ ਵੀ ਦੇਖੋ ਨਾ ਦੋ ਵੈੜਾਂ ਆ ਗਈਆਂ, ਇੱਕ ਤਾਜੀ ਸੂਈ ਆ ਗਈ ਆ ਤੇ ਇੱਕ ਚੰਗੀ ਤੋਕੜ ਆ ਗਈ ਆ। ਤੇ ਵੀ ਜੀ ਕਿੰਨੇ ਆ ਕਿੰਨਾ ਚਿਰ ਦੀ ਸੂਈ ਜੇ? ਵੀਰ ਜੀ ਇਹਨੂੰ 6 ਦਿਨ ਹੋਏ ਸੂਈ ਨੂੰ। 6 ਦਿਨ ਹੋਏ, ਘੁਮਾ ਲਿਓ। ਠੀਕ ਹੈ ਜੀ। ਦੁੱਧ ਕਿੰਨਾ ਜੇ? ਦੁੱਧ ਕੀਮਾ ਸਾਹਿਬ 13 ਕਿਲੋ ਤੇ 12 ਲੀਟਰ ਦੀ ਫੁੱਲ ਕਰਾਂਗੇ ਮਗਰ ਵੱਛੀ ਇਹਦੇ। ਠੀਕ ਹੈ ਜੀ। ਮੁੱਲ ਇਹਦਾ ਹੈਗਾ 38000। ਅੱਗੇ ਵੀ ਜੀ ਇਹ ਤੋਕੜ ਆ ਗਈ ਜੇ ਕੀਮਾ ਸਾਹਿਬ ਤੋਕੜ ਤੇ ਨਾ 2 ਮਹੀਨੇ ਦੀ। ਠੀਕ ਹੈ ਜੀ। ਦੁੱਧ 7 ਕਿਲੋ ਘਰ ਵਾਲਾ ਕਿਹਾ ਆਪਾਂ 6 ਲੀਟਰ ਦੀ ਗਾਰੰਟੀ ਦੇਣੇ। ਠੀਕ ਹੈ। ਮੁੱਲ ਇਹਦਾ ਹੈਗਾ 17000। ਮੁੱਲ 17000 ਪਿੰਡ ਖਾਨੋਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।